दोस्तों, मैं हाँ तुहाडा अपना अजय कमल। तुसीं देख रहे हो सिटी न्यूज़ 07। अज असीं आए हाँ इत्थों दे खराजपुर विखे, जिथे जग्गी कलोनी के नेड़े एक बहुत पुराना पट्ठा हुंदा सी। इत्थे एक पीर बाबा जी दरगाह है, उस दे नेड़े एक घर दे विच दिवाली मौके चलाउण वाले बंबां दे विच बनाउण समय विस्फोट हो गया, जिस दे विच 4 छोटे छोटे बच्चे चपेट विच आ गए अते मौके ते एक लड़की की मौत हो गई अते 3 बच्चों नूं इलाज दे लई इत्थों दे सिविल हस्पताल विच दाखिल करवाया गया, जिथे उन्हां दी गंभीर हालत नूं देखते हुए डॉक्टरां ने रजिंद्रा विखे रैफर कर दिता है। इत्थे देखना यह है कि हुण कि जदों दिवाली का मौका आंदा है तो पुलिस प्रशासन नूं भी पता है कि इस एरिए दे अंदर बम पटाके बनाए जाते हैं अते हर साल या 1 साल छोड़ के इत्थे कोई ना कोई धमाका हो जाता है, जिस दे विच काफ़ी नुकसान हुंदा है। ये जिहड़ा नुकसान पहला हुंदा सी ये मिर्च मंडी च हुंदा सीगा ते अज ये नुकसान जो है आउटर कलोनी दे विच होया है, जिथे मेरे पिछले पासे देख रहे हो तुसीं। स्थान होने के कारण इत्थे बहुत घट लोकी यानी कि रहिंदे ने ते इत्थे सिर्फ 2 या 3 घर ने ते दूर दूर ने वो भी, तां इस करके यह जो धमाके दे विच होर कोई वड्डा हादसा नहीं हो सकिया। ते घर दे विच मैं तुहानूं दस दियां कि घर च उस समय सिर्फ बच्चे ही बच्चे सन, 4 बच्चे सन। माता उन्हां दी जो टीका लवाण गई हुई सी कि फादर जो उन्हां दे हैं वो लेबर का काम करते हैं ते बच्चे घर दे विच 2 गवांढियां दे बच्चे सन ते 2 इन्हां दे जो कृष्ण कुमार जी का घर दस्सिया जा रहा है, ये कृष्ण कुमार जी दे सन। हुण तुसीं देख रहे हो, मैं कैमरामैन नूं कहांगा कि यह इसका एरिया दिखाण कि घर की की हालत हो गई है। धमाके दे अंदर घर दीयां चारों दीवारां ते छत्तां तिनकियां वांगों बिखर गई है अते इस दे जो टुकड़े हैं सानू लगभग 200 मीटर दूर तक फैल चुके हैं। एडा जबरदस्त धमाका सी यह। इत्थे हुण लोकल प्रशासन अते पुलिस प्रशासन भी पहुँच चुकिया है, जिथे तहसीलदार साहब, नायब तहसीलदार साहब मौके का जायजा ले रहे हैं अते देख सकते हो तुसीं इन्हां तस्वीरां दे विच। अते मौके ते SDM साहब अते DSP साहब भी मौके ते पहुँच गए ने ते उन्हां वल्लों जांच जारी है। आपां इन्हां नाल गलबात भी करांगे अते होर लोकां नाल भी तुहाडी गल करावांगे। इत्थे मौके ते नगर कौंसल दे प्रधान नरिंਦਰ शास्त्री जी भी आए हैं तो असीं उन्हां नाल भी गलबात करांगे। अते जो इत्थे लोकां ने दस्सिया कि सब तो पहलां इत्थे नेड़े कलोनी दे विच एक रहण वाले लड़के ने, सन्नी इंसा ने, इन्हां बच्चिआं नूं इत्थों कढ के मलबे अंदर थल्ले नीचे दबे पे सन, उन्होंने कढ के इत्थों दे सिविल हस्पताल च अपने मोटरसाइकिलों ते ही इत्थे दे लोकां दी सहायता दे नाल यानी कि हॉस्पिटल दे विच दाखिल करवाया। आपां हुण गलबात करांगे। सब तो पहलां करांगे आपां DSP साहब नाल ते उस तो बाद आपां SDM साहब नाल गल करांगे ते होर बाकी लोकां नाल भी गलबात करदे हां। ये कृष्ण कुमार है, उन्हों का घर है इत्थे। इन्हां दे घर दे विच अज सवेरे 10 साढ़े 10 बजे एक एक्सप्लोजन होया, ब्लास्ट होया ते जो सानू जिहड़ी इनिशियल इन्फॉर्मेशन आई सी वो ये आई सी भी कोई सिलेंडर फटिया। हुण असीं मौके ते पहुंचे हैं, मैं भी इत्थे मौके ते हाँ ते मेरे नाल SHO मौके ते ने ते SDM साहब मौके ते ने। असीं अजे एग्जामिन कर रहे हैं मौके नूं ते असीं अपनी FSL टीम्स, असीं होर अपनी फोरेंसिक्स टीम्स कॉल कर लिया हुई हैं। जिहड़ी इस टाइम तक एकदम पहली नज़रे चीज़ नज़र आ रही है वो ये आ रही है जिस तरह कोई पटाकियां दी पटाकियां नूं कुछ रीमॉडल कर रहे हैं या बिल्ड कर रहे हैं या बना रहे हैं, कोई पटाकियां दा यह ब्लास्ट है। बट अजे ये बहुत जल्दी होगा, मैनूं तुहानूं दसना अजे सानू इनक्वायर करन दो, इन्वेस्टिगेट करन दो, फिर तुहानूं सारे फैक्ट। जिवें कि पिछले दिनों के विच उरे मिर्च मंडी दे विच भी इहो जिहा हादसा देखने को मिलिया सी ते इहो जिहा हादसा होना सर आउटर ते की समझदे हो सर इस चीज़ नूं? देखो, मैनूं पिछले हादसे बारे पता नहीं, मैं अजे रीसेंटली ज्वाइन किया। कोई गल नहीं, जो तुसीं गल कर रहे हो उन्होंने असीं ध्यान च रखांगे। जिहड़ी हुण तक इन्फॉर्मेशन है जी, एक बच्ची की डेथ हो गई अनफॉर्चुनेटली ते 2 बच्चे इंजर्ड है। बाकी अजे एग्जैक्ट की इन्फॉर्मेशन है जे हॉस्पिटलों असीं लैनी है। देखो, मैं तुहानूं दस रहा भी मैं अपनी FSL दीयां टीम्स बुलाईआं हुई हैं,
ਅਸੀਂ ਅਜੇ ਇਹਦੀ ਇਨੀਸ਼ੀਅਲ ਜਿਹੜੀ ਹੈਗੀ ਹੈ ਉਹ ਸਰਚ ਹੀ ਕੀਤੀ ਹੈ, ਕਿਉਂਕਿ ਜਿਹੜੀ ਪ੍ਰੋਪਰ ਸਰਚ ਹੈ ਉਹ ਅਸੀਂ ਐਫਐਸਐਲ ਟੀਮ ਦੇ ਆਏ ਤੋਂ ਬਾਅਦ ਕਰਾਂਗੇ ਤਾਂ ਕਿ ਕੋਈ ਹੋਰ ਐਕਸਪਲੋਜਨ ਨਾ ਹੋ ਸਕੇ। ਦੀਵਾਲੀ ਦੇ ਤਿਉਹਾਰ ਨੇ, ਆਪਾਂ ਅੱਗੇ ਕੀ ਸਰਚ ਅਭਿਆਨ ਦੇਖੋ ਪਲੀਜ਼ ਆਪਾਂ ਪਹਿਲਾਂ ਇਸ ਮੈਟਰ ਨੂੰ ਇਨਵੈਸਟੀਗੇਟ ਕਰ ਲਈਏ। ਦੇਖੋ ਜਿਹੜੀਆਂ ਨਜਾਇਜ਼ ਕੋਈ ਵੀ ਪਟਾਕੇ ਬਣਾਉਣਾ ਇਲੀਗਲ ਹੈ ਉਹ ਤਾਂ ਐਕਸ਼ਨ ਹੋਣਗੇ ਹੀ। ਫਿਲਹਾਲ ਅਸੀਂ ਇਸ ਮੈਟਰ ਨੂੰ ਇਨਵੈਸਟੀਗੇਟ ਕਰ ਰਹੇ ਹਾਂ। ਸਰ ਮਕਾਨ ਕਿਹਦਾ ਜੀ? ਇਹ ਮਕਾਨ ਜਿਹੜਾ ਹੁਣ ਮੈਨੂੰ ਇੱਥੇ ਆ ਕੇ ਪਤਾ ਲੱਗਿਆ ਕ੍ਰਿਸ਼ਨ ਕੁਮਾਰ ਸਨ ਆਫ ਦਵਿੰਦਰ ਰਾਮ ਦਾ। ਬਾਕੀ ਇਹਦੀ ਓਨਰਸ਼ਿਪ ਉਹ ਮੈਟਰ ਆਫ ਇਨਵੈਸਟੀਗੇਸ਼ਨ ਉਹ ਬਾਅਦ ਚ ਕਰ ਲਾਂਗੇ। ਸਮਾਨ ਬਰਾਮਦ ਹੋਇਆ ਜੀ ਇੱਥੋਂ ਮੌਕੇ ਦੇਖੋ ਅਜੇ ਮੈਂ ਇਹਨੂੰ ਪੂਰਾ ਥੋਰਲੀ ਸਰਚ ਨਹੀਂ ਕੀਤਾ। ਮੈਂ ਤੁਹਾਨੂੰ ਦੱਸ ਰਿਹਾ ਵੀ ਅਸੀਂ ਆਪਣੀਆਂ ਜਿਹੜੀਆਂ ਹੈਗੀਆਂ ਨੇ ਫੋਰੈਂਸਿਕ ਸਾਇੰਸ ਲੈਬੋਰਟਰੀ ਦੀਆਂ ਟੀਮਸ ਉਹ ਬੁਲਾਈਆਂ ਹੋਈਆਂ ਤਾਂ ਕਿ ਕੋਈ ਹੋਰ ਅਣਸਕਾਮੀ ਘਟਨਾ ਨਾ ਵਾਪਰੇ। ਉਹਨਾਂ ਦੇ ਆਉਣ ਤੋਂ ਬਾਅਦ ਅਸੀਂ ਥੋਰਲੀ ਸਰਚ ਕਰਾਂਗੇ। ਸਰ ਜਿਹੜੀ ਬੱਚੀ ਦੀ ਮਿਸ ਹੈਪਨਿੰਗ ਉਹਦਾ ਨਾਂ ਕੋਈ ਹੈਗਾ ਜੀ ਪਤਾ? ਜਿਹੜੀ ਲੜਕੀ ਦੀ ਡੈਥ ਹੋਈ ਹੈ ਮਨਪ੍ਰੀਤ ਕੌਰ, ਉਹ ਬੱਚੀ ਦਾ ਨਾਮ ਹੈ ਜੀ। ਕਿੰਨੇ ਸਾਲ ਉਮਰ ਹੈ ਜੀ? ਉਹਦੀ ਉਮਰ 10-11 ਸਾਲ। ਉਹ ਸਰ ਇਹਦੀ ਕੀ ਲੱਗਦੀ ਸੀ ਜੀ ਕ੍ਰਿਸ਼ਨ? ਨਹੀਂ ਅਜੇ ਮੈਂ ਵੈਰੀਫਾਈ ਨਹੀਂ ਕੀਤਾ। ਅਜੇ ਜਿਹੜੇ ਬੱਚੇ ਦੋ ਉੱਥੇ ਭੇਜੇ ਆ ਉਹ ਗੁਆਂਢੀਆਂ ਦੇ ਬੱਚੇ ਇੰਜਰਡ ਹੈ ਜੀ। ਅਜੇ ਮੈਂ ਤੁਹਾਨੂੰ ਦੱਸ ਰਿਹਾ ਨਾ ਜੀ, ਹਸਪੀਟਲ ਤੋਂ ਮੈਂ ਸਿੱਧਾ ਇੱਥੇ ਮੌਕੇ ਤੇ ਆਇਆ। ਇਸ ਤੋਂ ਬਾਅਦ ਅਸੀਂ ਹਸਪੀਟਲ ਤੋਂ ਇਨਫੋਰਮੇਸ਼ਨ ਲੈਣੀ ਹੈ। ਉਹ ਫਿਰ ਸਾਰਾ ਤੁਹਾਨੂੰ ਮੈਂ ਵਿਦ ਜਦੋਂ ਪ੍ਰੋਪਰ ਟਾਈਮ ਆਊਗਾ ਮੈਂ ਤੁਹਾਨੂੰ ਦੱਸ ਦੂੰਗਾ। ਅਜੇ ਮੈਨੂੰ ਇਹ ਮੈਟਰ ਇਨਵੈਸਟੀਗੇਟ। ਰਾਜਪੁਰ ਚ ਹੋਰ ਵੀ ਕਈ ਥਾਵਾਂ ਤੇ ਇਹੋ ਜਿਹੇ ਕੰਮ ਹੋ ਰਹੇ ਆ, ਬੰਬ ਬਣਾਏ ਜਾ ਰਹੇ ਆ, ਕੀ ਕਹਿਣਾ ਚਾਹੋ? ਦੇਖੋ ਜਿੱਥੇ ਵੀ ਕੋਈ ਇਹੋ ਜਿਹੀ ਗੱਲ ਜਿਹੜੀ ਅਨਲawful ਐਕਟੀਵਿਟੀ ਹੋ ਰਹੀ ਹੈ ਉਹਦੇ ਖਿਲਾਫ ਐਕਸ਼ਨ ਲਿਆ ਜਾਊਗਾ। ਠੀਕ ਹੈ ਜੀ, ਠੀਕ ਹੈ। ਸਾਹਿਬ ਨੇ ਦੇਖਿਆ ਕਿ ਇੱਥੇ ਕੁਝ ਪਟਾਕਿਆਂ ਦਾ ਲੱਗ ਰਿਹਾ ਸਮਾਨ ਪਿਆ ਹੋਇਆ ਜੋ ਕਿ ਬਲਾਸਟ ਕੀਤੇ ਹੋਣੇ ਆ। ਤੇ ਬਾਕੀ ਜਿਵੇਂ ਕਿ ਡੀਐਸਪੀ ਸਾਹਿਬ ਨੇ ਤੁਹਾਨੂੰ ਪਹਿਲਾਂ ਦੱਸਿਆ ਕਿ ਐਫਐਸਐਲ ਦੀ ਟੀਮਸ ਆਉਣਗੀਆਂ, ਉਹ ਇਨਵੈਸਟੀਗੇਟ ਕਰਨਗੀਆਂ ਤੇ ਜੋ ਵੀ ਕਾਰਵਾਈ ਲੀਗਲੀ ਬਣਦੀ ਹੋਈ। ਬਿਲਕੁਲ ਜੀ, ਕੁਦਰਤੀ ਜਿੱਥੇ ਦੇਖੋ ਜਿਹੜੇ ਸਪੌਟ ਤੇ ਅੱਜ ਹਾਦਸਾ ਹੋਇਆ ਬਹੁਤ ਹੀ ਰਿਮੋਟ ਤੇ ਬਹੁਤ ਹੀ ਉਹ ਏਰੀਆ ਹੈਗਾ, ਤਾਂ ਕਈ ਵਾਰ ਨਹੀਂ ਪਤਾ ਲੱਗਦਾ। ਅਸੀਂ ਲੋਕਾਂ ਨੂੰ ਵੀ ਇਹ ਅਪੀਲ ਕਰਦੇ ਕਿ ਜੇ ਕਿਸੇ ਨੂੰ ਵੀ ਕੋਈ ਵੀ ਸ਼ੱਕ ਹੁੰਦਾ ਤਾਂ ਕਿ ਫਿਊਚਰ 'ਚ ਇਹੋ ਜਿਹੀ ਹਾਦਸਾ ਨਾ ਵਾਪਰੇ ਤਾਂ ਜ਼ਰੂਰ ਪ੍ਰਸ਼ਾਸਨ ਦੇ ਧਿਆਨ 'ਚ ਲਿਆਂਦਾ ਜਾਵੇ। ਤੇ ਅਚਨਚੇਤ ਚੈਕਿੰਗ ਤਾਂ ਜਿਹੜੀ ਦੁਕਾਨਾਂ ਦੀ ਪਿਛਲੇ ਸਾਲ ਵੀ ਹੋਈ ਸੀ, ਇਸ ਸਾਲ ਵੀ ਉਹ ਹੁੰਦੀ ਰਹੇਗੀ। ਤਾਂ ਕਾਰਵਾਈ ਕੀ ਅਗਲੀ ਕੀਤੀ ਜਾਵੇਗੀ? ਉਸ ਤੋਂ ਕਾਰਵਾਈ ਹੁਣ ਜਦੋਂ ਐਫਐਸਐਲ ਟੀਮਸ ਸਾਨੂੰ ਇਨਵੈਸਟੀਗੇਟ ਕਰਕੇ ਦੇਣਗੀਆਂ ਕੀ ਪ੍ਰੋਡਕਟਸ ਨਿਕਲੇ ਆ, ਉਸ ਤੋਂ ਬਾਅਦ ਲੋਕਾਂ ਦੇ ਬਿਆਨ ਲਏ ਜਾਣਗੇ। ਫਿਰ ਪੁਲਿਸ ਦੇ ਅਕੋਰਡਿੰਗ ਜੋ ਵੀ ਕ੍ਰਿਮੀਨਲ ਪਰਚਾ ਜਾਂ ਲੇਬਰ ਡਿਪਾਰਟਮੈਂਟ ਦੇ ਅਕੋਰਡਿੰਗ ਜੋ ਵੀ ਬਣਦੇ ਹੋਏ ਸੈਕਸ਼ਨ ਉਹਨਾਂ ਦੇ ਅਕੋਰਡਿੰਗ। ਸਰ ਇੱਥੇ ਬੱਚਿਆਂ ਨੂੰ ਬਿਠਾ ਕੇ ਹੀ ਬੱਚਿਆਂ ਤੋਂ ਤਿਆਰ ਕਰਾਏ ਜਾ ਰਹੇ ਸੀ ਜੀ, ਕਿਉਂਕਿ ਇੱਥੇ ਬੱਚੇ ਹੀ ਅਜੇ ਇਹ ਕਹਿ ਰਹੇ ਆ ਕਿ ਸਾਡੇ ਇਹਨਾਂ ਦੇ ਆਪਦੇ ਹੀ ਬੱਚੇ ਸੀ, ਕਿਤੇ ਦੋ ਗਵਾਂਢ ਦੇ ਬੱਚੇ ਸੀ। ਸੋ ਇਹ ਕਹਿਣਾ ਅਜੇ ਔਖਾ ਹੈ ਕਿ ਇਹ ਬੱਚਿਆਂ ਤੋਂ ਹੀ ਤਿਆਰ ਕਰਵਾਏ ਜਾ ਰਹੇ। ਬੱਚੇ ਆਪਦੇ ਘਰ 'ਚ ਬੈਠੇ ਹੋ ਸਕਦੇ। ਠੀਕ ਹੈ ਇਸ ਇਹ ਬੜੀ ਮੰਦਭਾਗੀ ਘਟਨਾ ਹੋਈ ਹੈ। ਮੈਨੂੰ ਹੁਣ ਫੋਨ ਆਇਆ ਸੀਗਾ ਤੇ ਮੈਂ ਪਹਿਲਾਂ ਫਿਰ ਕਮੇਟੀ ਜਾ ਕੇ ਫਾਇਰ ਬ੍ਰਿਗੇਡ ਨੂੰ ਭੇਜਿਆ ਇੱਥੇ ਮੈਂ, ਤੇ ਹਸਪਤਾਲ ਵੀ ਸੂਚਨਾ ਦਿੱਤੀ ਗਈ ਸੀ, ਉੱਥੇ ਐਂਬੂਲੈਂਸ ਚੱਲ ਪਈ ਸੀ ਇੱਥੋਂ। ਤੇ ਹੁਣ ਇੱਥੇ ਆ ਕੇ ਪਤਾ ਲੱਗਿਆ ਬਹੁਤ ਮਾੜਾ ਜਿਹੜਾ ਕੰਮ ਹੋਇਆ। ਇੱਥੇ ਛੋਟੇ ਬੱਚੇ ਸੀਗੇ ਜਿਹੜੇ ਕਿ ਪਟਾਕੇ ਵਗੈਰਾ ਬਣਾ ਰਹੇ ਸੀਗੇ, ਉਹ 'ਚ ਧਮਾਕਾ ਹੋਇਆ। ਇਹ ਘਰ 'ਚ ਇਹਨੇ ਕਿ ਉਸ ਟਾਈਮ ਕਿੰਨੇ ਕੁ ਲੋਕ ਮੌਜੂਦ ਸੀਗੇ ਜੀ? ਇਹ ਤਾਂ ਹੁਣ ਹੀ ਦੱਸ ਰਹੇ ਨੇ ਬੱਚੇ ਹੀ ਸੀਗੇ ਕਹਿੰਦੇ ਘਰ 'ਚ, ਕਿਉਂਕਿ ਘਰ ਜਿਸ ਤਰੀਕੇ ਦੇ ਨਾਲ ਨੁਕਸਾਨ ਹੋਇਆ ਪਿਆ, ਨੁਕਸਾਨ ਹੈ ਪਿਆ, ਠੀਕ ਹੈ ਨਹੀਂ। ਇਹ ਤਾਂ ਫਿਰ ਜੇ ਕੋਈ ਵੀ ਹੁੰਦਾ ਤਾਂ ਉਹਦੇ 'ਤੇ ਫਿਰ ਨੁਕਸਾਨ ਤਾਂ ਉਹਦਾ ਹੋਣਾ ਹੀ ਸੀਗਾ ਨਾ। ਕੋਈ ਨਾ ਜੀ, ਹੁਣ ਜਿਹੜੇ ਗਰੀਬ ਲੋਕ ਨੇ ਜਿਹੜੇ ਇਸੇ ਕਿੱਤੇ 'ਤੇ ਨਿਰਭਰ ਨੇ, ਉਹਨਾਂ ਨੇ ਤਾਂ ਕੋਸ਼ਿਸ਼ ਰਹਿੰਦੀ ਹੈ ਕਰਕੇ ਵੀ ਉਹ ਕੁਛ ਨਾ ਕਿਤੇ ਚਾਹੇ ਲੁਕ ਛੁਪ ਕੇ ਕਰਨ ਵੀ ਕੰਮ ਕਰਨ। ਪਰ ਪੁਲਿਸ ਪ੍ਰਸ਼ਾਸਨ ਨੂੰ ਚਾਹੀਦਾ ਥੋੜ੍ਹੀ ਜਿਹੀ ਹੋਰ ਚੌਕਸੀ ਜ਼ਿਆਦਾ ਵਰਤਣ, ਕਿਉਂਕਿ ਜਿਸ ਤਰ੍ਹਾਂ ਦੀਵਾਲੀ ਦਾ ਮੌਕਾ ਆਪਣਾ ਤਿਉਹਾਰ ਮੌਕੇ 'ਤੇ ਨੇੜੇ ਹੈਗਾ, ਤਾਂ ਇਹ ਜੀ ਕੋਈ ਵੱਡੀ ਦੁਰਘਟਨਾ ਵੀ ਵਾਪਰ ਸਕਦੀ ਹੈ। ਵੈਸੇ ਤਾਂ ਬਹੁਤ ਮਾੜਾ ਹੋਇਆ ਵੀ ਕਿਸੇ ਦੀ ਵੀ ਜਾਨ ਜਾਣੀ, ਜਾਨ ਬੜੀ ਕੀਮਤੀ ਹੈ, ਉਹ ਵੀ ਛੋਟੇ ਬੱਚਿਆਂ ਦੀ। ਤਾਂ ਮੈਂ ਤਾਂ ਇਹਨਾਂ ਨੂੰ ਇਹੀ ਬੇਨਤੀ ਕਰਾਂਗਾ ਪ੍ਰਸ਼ਾਸਨ ਨੂੰ ਕਿ ਉਹ ਜਿਹੜੇ ਸਾਡੇ ਸਰਪੰਚ ਸਾਹਿਬ ਖੜ੍ਹੇ ਆ ਦੋ ਤਿੰਨ ਪਿੰਡਾਂ ਦੇ ਨਾਲ ਪਿੰਡਾਂ ਕੇ ਆਪਣਾ ਗੁਰੂ ਅੰਗਦ ਦੇਵ ਕਲੋਨੀ ਪੰਚਾਇਤ ਹੈਗੀ ਆ, ਚੰਡੌਲੀ ਹੈਗੀ, ਖਰਾਜਪੁਰ ਹੈਗੀ ਆ, ਕਿ ਜਿਹੜੇ ਕੋਈ ਇਹਨਾਂ ਦੇ ਕਿਉਂਕਿ ਬਾਹਰਲੀ ਕਲੋਨੀਆਂ ਵਸ ਗਈਆਂ ਨਾ, ਆਊਟਰੇ 'ਚ ਆ ਕੇ ਖੇਤਾਂ 'ਚ ਕਲੋਨੀਆਂ ਵਸ ਗਈਆਂ, ਬਿਨਾਂ 'ਚ ਜੇ ਕੋਈ ਸੱਜਣ ਇਹੋ ਜਿਹਾ ਕੰਮ ਕਰਦਾ ਇਹਨੂੰ ਆਪ ਜਾ ਕੇ ਉਹਦੀ ਬੇਨਤੀ ਕਰਕੇ ਉਹਨੂੰ ਬੰਦ ਕਰਾਉਣ ਜਾ ਕੇ, ਜਾਂ ਉਹਦੀ ਸੂਚਨਾ ਪੁਲਿਸ ਨੂੰ ਦੇਣ, ਜੇ ਇਹਨਾਂ ਤੋਂ ਨਹੀਂ ਮੰਨਦੇ ਤਾਂ ਕਿ ਐਸਾ ਜਿਹੜਾ ਕੋਈ ਜਿਹੜੀ ਮੰਦਭਾਗੀ ਘਟਨਾ ਦੁਬਾਰਾ ਕੋਈ ਹੋਰ ਨਾ ਵਾਪਰੇ। ਸੰਤ ਨਗਰ ਮਹੱਲਾ ਇਹ ਜੰਡੌਲੀ ਪਿੰਡ ਦੇ ਵਿੱਚ ਆਉਂਦਾ। ਇਹ ਸਾਨੂੰ ਹੁਣੇ ਮਤਲਬ ਅੱਧਾ ਘੰਟਾ ਪਹਿਲਾਂ ਫੋਨ ਆਇਆ ਸੀ ਇਹ ਵੀ ਇਸ ਤਰ੍ਹਾਂ ਕਰਕੇ ਗੱਲਬਾਤ ਹੋ ਗਈ। ਅਸੀਂ ਉਸੇ ਟਾਈਮ ਹੀ ਇੱਥੇ ਪਹੁੰਚੇ ਹਾਂ। ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ ਫੋਨ ਕੀਤਾ ਤੇ ਸਾਰਾ ਪ੍ਰਸ਼ਾਸਨ ਇੱਥੇ ਆ ਗਿਆ, ਬਿਜਲੀ ਬੋਰਡ ਦੇ ਵੀ ਆ ਗਏ, ਪੁਲਿਸ ਮੁਲਾਜ਼ਮ ਵੀ ਇੱਥੇ ਆ ਗਏ ਸਾਰੇ। ਅਸੀਂ ਸਾਰੇ ਉਸ ਟਾਈਮ ਵੀ ਸਾਰੇ ਇੱਥੇ ਇਕੱਠੇ ਹੋ ਗਏ। ਬੱਚਿਆਂ ਨੂੰ ਜਿਹੜੇ ਚਾਰੇ ਬੱਚੇ ਆ ਜਿਹੜੇ ਅਸੀਂ ਉੱਥੇ ਹਸਪਤਾਲ 'ਚ ਪਹੁੰਚਾ ਦਿੱਤੇ। ਹੁਣ ਦੇਖੋ ਉੱਥੇ ਜਾ ਕੇ ਬੱਚਿਆਂ ਦਾ ਟ੍ਰੀਟਮੈਂਟ ਹੋ ਰਿਹਾ। ਕਹਿੰਦੇ ਵੀ 3 ਬੱਚੇ ਉੱਥੇ ਪਟਿਆਲੇ ਰੈਫਰ ਕਰਤੇ, 1 ਬੱਚੇ ਪਤਾ ਨਹੀਂ ਡੈੱਡ ਹੋ ਗਿਆ, ਪਤਾ ਨਹੀਂ ਜਾ ਕੇ ਪਤਾ ਲੱਗੇਗਾ ਉੱਥੇ ਵੀ। ਇਹ ਬੜੀ ਮੰਦਭਾਗੀ ਜਿਹੜੀ ਘਟਨਾ ਹੋਈ ਹੈ ਪਿੰਡ ਦੇ ਵਿੱਚ ਵੀ ਅਸੀਂ ਇਹਦੀ ਮਤਲਬ ਕਰ ਰਹੇ ਹਾਂ ਵੀ ਕਿਸ ਤਰ੍ਹਾਂ ਹੋਈ ਹੈ ਕਿਸ ਤਰ੍ਹਾਂ ਨਹੀਂ। ਇਹਦਾ ਥੋੜ੍ਹਾ ਸਾਨੂੰ ਵੀ ਟਾਈਮ ਚਾਹੀਦਾ, ਅਸੀਂ ਦੇਖਾਂਗੇ ਵੀ ਇਹ ਜ਼ਿਆਦਾ ਲੰਬੇ ਟਾਈਮ ਤੋਂ ਕੰਮ ਨਹੀਂ ਚੱਲ ਰਿਹਾ। ਇਹ ਸ਼ਾਇਦ ਹੁਣੇ ਚੱਲ ਰਿਹਾ ਕਿਉਂਕਿ ਇਹਨਾਂ ਨੇ ਜਿਹੜਾ ਇਹ ਮਕਾਨ ਹੈ ਜਿਹੜਾ ਹੁਣੇ ਨਵਾਂ ਪਾਇਆ ਸੀ, ਇਹ ਪਹਿਲਾਂ ਇਹ ਹੋਰ ਪਾਸੇ ਰਹਿੰਦੇ ਸੀ ਕਿਤੇ। ਇਹ ਤੁਹਾਡੇ ਪਿੰਡ ਦੇ ਵਿੱਚ ਹੋਰ ਕਿੱਥੇ ਚੱਲ ਰਿਹਾ ਜੀ? ਨਹੀਂ, ਹੋਰ ਪਾਸੇ ਕਿਤੇ ਨਹੀਂ ਚੱਲ ਰਿਹਾ ਕਿਉਂਕਿ ਇਹ ਜੰਗਲ ਜਿਹਾ ਏਰੀਆ ਇਹ ਇੱਥੇ ਛਿਪ-ਛਪਾ ਕੇ ਲੋਕ ਕੰਮ ਕਰਦੇ ਆ ਇੱਥੇ। ਇਹ ਕਿਉਂ ਪਿੰਡ ਤੋਂ ਬਾਹਰ ਆ ਗਿਆ ਏਰੀਆ ਇਹ। ਠੀਕ ਹੈ ਜੀ। ਤੇ ਹੁਣ ਤੁਹਾਡੇ ਵੱਲੋਂ ਕੀ ਕਾਰਵਾਈ ਹੋਏਗੀ ਜੀ ਅੱਗੇ? ਅਸੀਂ ਕਾਰਵਾਈ ਕਰ ਰਹੇ ਹਾਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਸੀਂ
ਕਹਿਤਾ ਵੀ ਇਹਦੀ ਛਾਣਬੀਣ ਕਰੋ ਵੀ ਕਿਸ ਤਰ੍ਹਾਂ ਹੋਇਆ ਕਿਸ ਤਰ੍ਹਾਂ ਨਹੀਂ ਹੋਇਆ ਇਹ। ਠੀਕ ਹੈ ਜੀ, ਅਸੀਂ ਆਪਣੇ ਮਤਲਬ ਮੈਡੀਕਲ ਵਾਸਤੇ ਵੀ ਬੰਦੇ ਭੇਜਤੇ, ਉੱਥੇ ਉਹਨਾਂ ਦੇ ਨਾਲ ਬੰਦੇ ਭੇਜੇ ਆ ਹਸਪੀਟਲ ਦੇ ਵਿੱਚ। ਤੇ ਇਹਨਾਂ ਦੇ ਵੱਡਾ ਕੋਈ ਨਹੀਂ ਸੀਗਾ ਘਰ 'ਚ ਜੀ? ਇਹਨਾਂ ਦੇ ਵੱਡਾ, ਇਹਨਾਂ ਦੀ 4 ਬੱਚੇ ਜਿਹੜੇ 2 ਗੁਆਂਢੀਆਂ ਦੇ ਨਿੱਕੂ ਰਾਮ ਦੇ ਸੀ, 2 ਇਹਦੇ ਬੱਚੇ ਸੀ। ਇਹ ਇੱਥੇ ਕੌਣ ਰਹਿੰਦਾ ਸੀਗਾ ਜੀ? ਇੱਥੇ ਕ੍ਰਿਸ਼ਨ ਕੁਮਾਰ ਦਾ ਪਰਿਵਾਰ ਰਹਿ ਰਿਹਾ ਸੀ ਇੱਥੇ। ਤੇ ਆਪ ਹੈ ਨਹੀਂ ਸੀਗਾ ਜੀ ਇੱਥੇ ਮੌਕੇ ਤੇ? ਕ੍ਰਿਸ਼ਨ ਕੁਮਾਰ ਦਾ ਆਪ ਤਾਂ ਦਿਹਾੜੀ ਤੇ ਜਾਂਦਾ ਜੀ, ਉਹਦੀ ਘਰ ਵਾਲੀ ਹੈਗੀ ਸੀ ਇੱਥੇ। ਤੇ ਮੌਕੇ ਤੇ ਯਾਨੀ ਕਿ ਉਹ ਬਚਾਓ ਹੈ ਜੀ ਉਹਦਾ? ਉਹ ਟੀਕਾ ਲਵਾਉਣ ਗਈ ਸੀ। ਉਹ ਬੱਚੇ ਸੀ ਇੱਥੇ 4 ਹੀ ਛੋਟੇ ਛੋਟੇ 10-10 ਸਾਲ ਦੇ ਬੱਚੇ ਸੀ। ਨਹੀਂ ਹੈ ਜੀ, ਕहाँ रहते हो? ਮੈਂ ਉਰੀ ਰਹਿਣਾ, ਨਾਲ ਆਪਣਾ ਖੇਤ ਵੀ ਹੈ ਜੀ, ਮੈਂ ਖੇਤਾਂ 'ਚ ਜਾ ਰਿਹਾ ਸੀਗਾ ਤੇ ਇਹ ਕੀ ਵਾਕਾ ਮੈਂ ਆਪਣੇ ਖੇਤਾਂ 'ਚ ਖੜਾ ਸੀਗਾ ਤੇ ਬੜਾ ਤਗੜਾ ਇੱਕ ਧਮਾਕਾ ਹੋਇਆ, ਜਿਹਦੇ ਕਰਕੇ ਫਿਰ ਮੈਂ ਦੇਖਿਆ ਤਾਂ ਇੱਕਦਮ ਧੂੰਆਂ ਜਿਹਾ ਨਿਕਲਿਆ ਤੇ ਫਿਰ ਮੈਂ ਮੋਟਰਸਾਈਕਲ ਚੱਕਿਆ। ਇਸ ਟਾਈਮ ਦੇਖਿਆ ਤਾਂ ਇਹ ਸਾਰੀ ਇਹ ਜਿੰਨੀ ਮਤਲਬ ਲੈਂਟਰ ਲੂੰਟਰ ਹੈ ਜਾਂ ਕੰਧ ਕੁੰਧ ਸਾਰੀ ਡਿੱਗੀ ਪਈ ਸੀਗੀ। ਤੇ ਫਿਰ ਅਸੀਂ ਆਏ, ਸਾਡੀ ਜਿਹੜੀ ਟੀਮ ਆਈ, ਉਹਨਾਂ ਨੇ ਫਿਰ ਉਹ ਜਿਹੜੇ ਬੱਚੇ ਦੇਖੇ ਉੱਥੇ ਕਿ ਬੱਚੇ ਦਬੇ ਹੋਏ ਸੀਗੇ, ਫਿਰ ਉਹ ਕਢਾ ਕੇ ਅਸੀਂ ਹਸਪਤਾਲ ਪਹੁੰਚਾਏ ਉਹਨਾਂ ਨੂੰ।